ربي وعليهم النصر. الله صلى الله عليه وسلم. اللهم صل على محمد وعلى محمد. دعا ہے بادشاہ توڑا ٹورایا قبول فرماوے. بانیان دی صفے ماتم وچھائی خرچ اخراجات معصوم اپنے دربار چ منظور و مقبول فرماوے. علی ان ولی اللہ پڑھن والیاں دیاں نسلاں آباد ہوئیں. علی ان ولی اللہ پڑھن والیاں دے ویڑے وسن. علی ان ولی اللہ پڑھن والے ہر تکلیف تم بادشاہ محفوظ جائیں وسن تے ویڑے وسن مقام وسے جتھے ذکر شاہ کربلا ہوندے اور اکھیاں کسے ہور غم وچ نہ رووین جڑیاں مظلوم دے غم وچ وسدے. سدا جیو تے بہو سارا جیو. خطبہ چھوڑ کے گل شروع پہ کرنا. ایک دو گلا فضائل دیاں ایک ستری مصائب دی کیونکہ میرے بزرگ تشریف فرمائے. حبیب بن مالک یمن دا بادشاہ ہوئے. بہت زیادہ بیٹھے ہو جڑے بیٹھے ہو. قبلہ اس دی کوئی کو دھی آئی جڑی ایک وقت چترائے بیماریاں چ مبتلا ہا. خاص بیٹھے ہو بڑی خاص جی گل. ایک سیکنڈ میں ضائع نہیں کیتا. علاج بہوں کرائے شفا نہ ملی. پیروں نال ٹر نہیں سکتی. ہتھاں نال کوئی کام نہیں کر سکتی. اکھیاں نال ویکھ نہیں سکتی. حضور دا مہینہ. اس واسطے ایک گل میرا دل کردہ جو بات سکتا. جتھے کسے آکھیا حکیم ڈاکٹر بلائے گئے جڑا نہیں آیا چلا گیا شفا نہ ملی. ہر چیز پیسے نال ہی نہیں ملتی. تنگ آ کے گھر آ بیٹھا. ہوں علاج تو بڑا کرایا ہوں نہیں پی شفا ملتی کہ کرا. ایک بندے اس نو مشورہ دیتا حبیب علاج تو تو بہوں کرائے پیسہ بڑا خرچ کیتا ہی لیکن تیری دھی نو شفا نہیں مل سکی. اگر میرے آکھن تے ایک کام کریں میرا یقین کامل ہے خدا دی ذات تیری دین و شفا دے سے. آباد و شاد رہو. شرارتی گفتگو دا میں عادی نہیں. جنہاں دا ممبر ہے انہاں دیاں گلاں کردا ہونا. کوئی بولے اس دی بھی مہربانی کوئی نہ بولے اس دی بھی مہربانی. پاکاں دے ممبر تے پاکاں دی گل ہونی چاہیے. اس آخیا بھی علاج بہوں کرا بیٹھا چل غرض مند دیوانہ ہوندا تو بھی دس. جنج تو آکھنا ہے اونج کر لینا. اس آخیا اپنی دھی نو نال لائے اپنے سپاہی نال لائے خانہ خدا دے باہر چلا جا. اچھا اتھے کیا کراں؟ اتھے دس راتاں دس دن جاگ کے اس دی حمد و ثنا کر پھر دعا مانگ. میرا یقین کامل ہے خدا دی ذات تیری دین و شفا دے سی. اسا کہ ٹھیک ہے میں کر لینا. لو تمہید مک گئی. جڑی گل جناب نو سناونی چاہنا. قافلہ تیار ہو گیا. پند منزلہ کر دے ہوئے پہنچ گئے خانہ خدا دے باروں آ کے خیمے لگ گئے. اُدھے مکے دے سرداراں نو پتہ لگا کہ حبیب بن مالک یمن دا بادشاہ ساڑے شہر دے باہر آیا بیٹھے.
ਕਿ ਬਲਾਈ ਸਾਰੇ ਅਬੂ ਇਕੱਠੇ ਹੋ ਕੇ ਹਬੀਬ ਦੇ ਪਾਸੇ ਤੁਰ ਪਏ। ਦੌਰਾਨ ਖਾਣਾ ਮੁਲਾਕਾਤ ਹੋ ਗਈ। ਹਬੀਬ ਇਹਨਾਂ ਨੂੰ ਪੁੱਛਿਆ ਹੈ, ਅਹਿਲੇ ਕੁਰੈਸ਼ ਅੱਜ ਕੱਲ੍ਹ ਤੁਹਾਡੀ ਕਿਵੇਂ ਪੀ ਨਿਭਦੀ? ਇਲਮ ਦੋਸਤ ਭਾਈ ਜਿਹੜੇ ਬੈਠੇ ਹੋ, ਜਿਹਨਾਂ ਜੁਗਣੀ 'ਤੇ ਬੋਲਣਾ ਉਹ ਨਾ ਬੋਲਣਾ, ਜਿਹਨਾਂ ਮਿਹਨਤ 'ਤੇ ਬੋਲਣਾ ਉਹ ਬੋਲੇ। ਵੱਡਾ ਬੰਦਾ ਵੱਡੇ ਬੰਦੇ ਨੂੰ ਮਿਲੇ ਤਾਂ ਫਿਰ ਉਹ ਪੁੱਛਦਾ। ਇਹਨਾਂ ਪੁੱਛਿਆ ਜੂ ਹਬੀਬ, ਹਬੀਬ ਪੁੱਛਿਆ ਜੂ ਅੱਜ ਕੱਲ੍ਹ ਤੁਹਾਡੀ ਕਿਵੇਂ ਪਈ ਗੁਜ਼ਰ ਆਉਂਦੀ? ਉਹਨਾਂ ਆਖਿਆ, ਹਬੀਬ ਅਸੀਂ ਤਾਂ ਅੱਜ ਕੱਲ੍ਹ ਬੜੀ ਇੱਕ ਮੁਸੀਬਤ 'ਚ ਮੁਬਤਲਾ ਹਾਂ। ਹਬੀਬ ਅਦਾ ਤੁਸੀਂ ਤਾਂ ਆਪ ਬੜੀਆਂ ਵੱਡੀਆਂ ਮੁਸੀਬਤਾਂ ਹੋ। ਪੜ੍ਹੇ ਲਿਖੇ ਬੰਦਿਆਂ ਨਾਲ ਮੇਰੀ ਗੱਲ ਹੈ ਵੀ ਤੁਸੀਂ ਤਾਂ ਆਪ ਬੜੀਆਂ ਵੱਡੀਆਂ ਮੁਸੀਬਤਾਂ ਹੋ, ਅਤੇ ਮੁਸੀਬਤਾਂ ਅਤੇ ਮੁਸੀਬਤ ਕੋਈ ਸਮਝ ਨਹੀਂ ਆਈ। ਉਹਨਾਂ ਆਖਿਆ, ਸਾਡੇ ਵਿੱਚੋਂ ਇੱਕ ਬੰਦਾ ਉੱਠਿਆ, ਸਾਡੇ ਤਰ੍ਹਾਂ ਤੁਰਦਾ ਫਿਰਦਾ, ਸਾਡੇ ਤਰ੍ਹਾਂ ਖਾਂਦਾ ਪੀਂਦਾ, ਸਾਰੇ ਕੰਮ ਸਾਡੇ ਤਰ੍ਹਾਂ ਕਰਦਾ, ਬਾਅਦ ਆਖਦਾ ਮੈਂ ਅੱਲਾਹ ਦਾ ਨਬੀ ਹਾਂ। ਸਦਾ ਬੱਚੇ ਰਹੋ, ਆਬਾਦ ਸ਼ਾਦ ਰਹੋ ਜਿਹੜੀਆਂ ਜ਼ੁਬਾਨ ਵਾਲੇ ਦੀਆਂ। ਸਾਰੇ ਕੰਮ ਸਾਡੇ ਤਰ੍ਹਾਂ ਕਰਦਾ, ਬਾਅਦ ਆਖਦਾ ਮੈਂ ਅੱਲਾਹ ਦਾ ਨਬੀ ਹਾਂ। ਅਤੇ ਅਸੀਂ ਬੜੇ ਬੰਦੇ ਭੇਜੇ ਨੇ, ਔਰ ਫਿਰ ਇੱਕ ਗੱਲ ਹੋਰ ਕਰਦਾ, ਆਦਾ ਇਹ ਬੋਤੇ ਨੇ ਤੁਹਾਡੇ ਝੂਠੇ ਖੁਦਾ, ਇਹ ਆਪਣੇ ਝੂਠੇ ਛੱਡੋ, ਮੇਰੇ ਸੱਚੇ ਨੂੰ ਮੰਨੋ। ਅਤੇ ਤੁਸੀਂ ਉਸਨੂੰ ਬੁਲਾਓ ਅਤੇ ਉਹਨੂੰ ਸਮਝਾਓ ਜੋ ਖੁਦਾਵਾਂ ਨਾਲ ਵੈਰ ਚੰਗੇ ਨਹੀਂ ਹੁੰਦੇ। ਅਸੀਂ ਬੰਦੇ ਬੜੇ ਭੇਜੇ ਨੇ, ਕੋਈ ਜ਼ੁਬਾਨ ਦਾ ਇੰਜ ਮਿੱਠਾ ਹੈ, ਜਿਹੜਾ ਜਾਂਦਾ ਹੈ ਉਸੇ ਦਾ ਹੋ ਜਾਂਦਾ ਹੈ। ਜਵਾਨੀ ਮਾਣੋ, ਜਿਹੜੀ ਜ਼ੁਬਾਨ ਹਿਲਦੀ ਪਈ ਹੈ, ਅੱਲਾਹ ਤੋਂ ਬੜੀ ਇਬਾਦਤ ਕਬੂਲ। ਜੀ ਬਾਬਾ, ਹਾਏ ਦਾਰੀ ਕਤਨ ਇੰਤਜ਼ਾਰ ਨਹੀਂ ਦੀਦ ਮੇਰੇ ਪਾਸੇ, ਥੋੜ੍ਹਾ ਵਕਤ ਪੜ੍ਹ ਕੇ ਵਕਤ ਪਿਆ ਦੇਣਾ ਬਾਬੇ। ਬੜੇ ਬੰਦੇ ਭੇਜੇ, ਕੋਈ ਜ਼ੁਬਾਨ ਦਾ ਇੰਨ ਮਿੱਠਾ ਹੈ, ਜਿਹੜਾ ਜਾਂਦਾ ਹੈ ਉਸੇ ਦਾ ਹੋ ਜਾਂਦਾ, ਔਰ ਉਹ ਸਾਡੇ ਸਾਹਮਣੇ ਆ ਕੇ ਕਲਮਾ ਪੜ੍ਹਦਾ ਹੈ। ਅਤੇ ਤੁਸੀਂ ਕੋਈ ਬੰਦਾ ਆਪਣਾ ਖਾਸ ਪੱਕਾ ਭੇਜੋ, ਜਿਹੜਾ ਉਸਨੂੰ ਸਮਝਾਏ, ਵੈਸੇ ਉਸ ਮੰਨਣੀ ਕੋਈ ਨਹੀਂ, ਮੰਨਣੀ ਉਸ ਕੋਈ ਨਹੀਂ। ਬੰਦਾ ਕੋਈ ਖਾਸ ਭੇਜੋ, ਅਗਰ ਤੇ ਮੰਨ ਜਾਏ ਤਾਂ ਠੀਕ ਹੈ, ਅਗਰ ਨਾ ਮੰਨੇ, ਜੇ ਸਜੁਮਲਾ ਅਦਾ ਕੀਤਾ ਬਹੁਤ ਪਿੱਛੇ ਰਹਿ ਜਾ ਸੀ, ਫਿਰ ਕੋਈ ਮੌਕਾ ਪਾ ਕੇ ਕਤਲ ਚਾ ਕਰਾਓ ਅਤੇ ਅਸੀਂ ਵੀ ਤੁਹਾਡੇ ਨਾਲ ਹਾਂ। ਹਬੀਬ ਆਦਾ ਇਹ ਕਤਲਾਂ ਵਾਲੇ ਕੰਮ ਤਾਂ ਤੁਸੀਂ ਆਪ ਬੜੇ ਕਰਦੇ ਹੋ, ਹਾਏ ਪੜ੍ਹੇ ਲਿਖੇ ਬੰਦੇ ਜਿਹੜੇ ਬੈਠੇ ਹੋ ਤੁਸੀਂ, ਇਹ ਕਤਲਾਂ ਵਾਲਾ ਕੰਮ ਤੇ ਦਿਨ ਰਾਤ ਦੇ ਤੁਹਾਡੇ ਕੰਮ ਨੇ, ਇਹ ਆਪ ਕਿਉਂ ਨਹੀਂ ਕਰਦੇ? ਇਹ ਪਿਆ ਦਿਓ ਤੁਸੀਂ ਬੁਲਾਓ ਮੰਨ ਜਾ ਤੇ ਠੀਕ ਹੈ, ਨਹੀਂ ਤਾਂ ਮੌਕਾ ਪਾ ਕੇ ਕਤਲ ਚਾ ਕਰਾਓ ਤੇ ਅਸੀਂ ਵੀ ਤੁਹਾਡੇ ਨਾਲ ਹਾਂ। ਜਦ ਇਹ ਪ੍ਰੋਗਰਾਮ ਤੁਹਾਨੂੰ ਬੜੇ ਸੋਹਣੇ ਆਉਂਦੇ ਨੇ ਕਰਦੇ ਹੋ ਤੇ ਆਪ ਕਰੋ, ਮੈਂ ਬੰਦਾ ਵੇਖਣਾ ਹੈ ਅਲੀ ਹੁਣ ਵਲੀ ਉੱਲਾ ਪੜ੍ਹੇ ਤਾਂ ਜ਼ੁਬਾਨ ਨਾ ਹਿੱਲੇ। ਇਹ ਆਪ ਕਿਉਂ ਨਹੀਂ ਕਰਦੇ? ਉਹਨਾਂ ਆਖਿਆ, ਸਾਡੀ ਬੜੀ ਵੱਡੀ ਮਜਬੂਰੀ ਹੈ, ਮੁਹੰਮਦ ਦੀ ਹਿਫਾਜ਼ਤ ਦਾ ਜ਼ੁੰਮਾ ਚ ਆਇਆ ਹੈ ਇਮਰਾਨ। ਅੱਲਾ ਜ਼ਿੰਦਗੀ ਕਰੇ ਜਿਹੜੀ ਜ਼ੁਬਾਨ ਹਿੱਲਦੀ ਪਈ ਹੈ, ਖੁਦਾ ਇਬਾਦਤ ਕਬੂਲ ਫਰਮਾਏ। ਮੈਂ ਬਿਸਮਿਲ੍ਲਾ ਕਰਾਂ, ਜੀ ਬਿਸਮਿਲ੍ਲਾ ਕਰਾਂ।
ਭਲਾ ਉਹਨੇ ਹਿੱਸਾ ਹੀ ਮਿਲ ਗਿਆ। ਮੁਹੰਮਦ ਦੀ ਹਿਫਾਜ਼ਤ ਦਾ ਜ਼ੁੰਮਾ ਚ ਆਇਆ ਇਮਰਾਨ। ਇਮਰਾਨ ਦੇ ਪੁੱਤਰ ਤਾਂ ਕੋਈ ਇਹ ਜੇ ਜਿਹੜੇ ਮੌਤ ਨੂੰ ਈਦ ਸਮਝਦੇ। ਬਿਸਮਿਲਲਾ ਕਰਾ ਚਲਾ, ਅੱਲਾ ਤੁਹਾਡੀ ਇਬਾਦਤ ਕਬੂਲ ਕਰ। ਬਜ਼ੁਰਗ ਬੈਠੇ ਹੋ, ਮੈਂ ਇਸ ਵਾਸਤੇ ਗੱਲ ਸ਼ੁਰੂ ਕੀਤੀ। ਅਤੇ ਤੁਸੀਂ ਕੋਈ ਬੰਦਾ ਪੱਕਾ ਭੇਜੋ, ਕੋਈ ਖਾਸ ਬੰਦਾ ਭੇਜਣਾ, ਉਸਨੂੰ ਬੁਲਾਓ, ਸਮਝਾਓ, ਨਾ ਮੰਨੇ ਮੌਕਾ ਪਾ ਕੇ ਕਤਲ ਚ ਕਰੋ, ਅਸੀਂ ਤੁਹਾਡੇ ਨਾਲ। ਹਬੀਬ ਨੇ ਆਪਣਾ ਇੱਕ ਖਾਸ ਗੁਲਾਮ ਸੱਦਿਆ ਜਿਸ ਦਾ ਨਾਮ ਹੈ ਹੁਰ। ਆਦਾ ਹੋਰ ਚਲਾ ਜਾ, ਜਿਸ ਬੰਦੇ ਨੇ ਐਲਾਨ ਨਬੂਵਤ ਕੀਤਾ ਜਾ ਉਸਨੂੰ ਸਾਦਾ। ਠੀਕ, ਇਹ ਤੁਰਿਆ ਕਿਬਲਾ ਖਾਨਾ ਖੁਦਾ ਦੇ ਬਾਹਰੋਂ, ਬਸ ਬਾਤ ਖਤਮ ਹੋ ਗਈ, ਮਸਾਇਬ ਪੜਨ ਲੱਗਾ। ਖਾਨਾ ਖੁਦਾ ਦੇ ਬਾਹਰੋਂ ਸਰਕਾਰ ਨਮਾਜ਼ ਪੇ ਪੜਦੇ ਨੇ, ਹਬੀਬ ਚਿਹਰਾ ਦੇਖ ਕੇ ਤੇ ਦੇਖਦਾ ਹੀ ਰਹਿ ਗਿਆ। ਮਰਜ਼ੀ ਹੈ ਤੇਰੀ, ਤੇਰੀ ਮਰਜ਼ੀ ਹੈ। ਬੰਦਾ ਅਕਲੋਂ ਪੈਦਲ ਹੋ ਜਾਏ ਨਾ ਤੇ ਫਿਰ ਆਵਾਜ਼ਾਂ ਮਾਰਦਾ ਹੈ, ਨਬੀ ਵੱਡੇ ਭਰਾ ਜਿਤਨਾ ਮਰਦ ਕਰੋ। ਤੂੰ ਥੁੱਕ ਸੁੱਟਦਾ ਟੀ ਵੀ ਫੈਲਣ ਦਾ ਖਤਰਾ ਹੁੰਦਾ, ਨਬੀ ਥੁੱਕ ਸੁੱਟਦਾ ਕੌੜੇ ਕੋਲ ਮਿੱਠੇ ਹੋ ਜਾਂਦੇ ਤੇਰੇ ਜਿਹਾ। ਹੱਦ ਮੁੱਕਦੀ ਤੇ ਰੌਲਾ ਪਾਉਂਦਾ, ਜਨਾਬੇ ਯੂਸਫ ਬੜੇ ਸੋਹਣੇ ਵੀ ਕੌਣ ਆਖਦਾ ਜਨਾਬੇ ਯੂਸਫ ਸੋਹਣੇ ਨਹੀਂ? ਕਦੀ ਕਿਸੇ ਸ਼ੀਆ ਦੇ ਮੂੰਹ ਚੋਂ ਸੁਣਿਆ ਜੋ ਜਨਾਬੇ ਯੂਸਫ ਸੋਹਣੇ ਨਹੀਂ? ਅੱਲਾ ਬਣਾਇਆ ਬੜਾ ਸੋਹਣਾ। ਦਸ ਹਿੱਸੇ ਹੁਸਨ ਦੇ ਜਵਾਨੋਂ, ਇੱਕ ਹਿੱਸਾ ਸਾਨੂੰ ਤੁਹਾਨੂੰ ਮਿਲਿਆ ਪੂਰੀ ਕਾਇਨਾਤ ਨੂੰ, ਨੌ ਹਿੱਸੇ ਜਨਾਬ ਯੂਸਫ ਨੂੰ ਮਿਲ ਗਏ। ਇਤਨਾ ਹੁਸੀਨ ਆਈ ਜਨਾਬ ਯੂਸਫ, ਲੇਕਿਨ ਆਲੇ ਮੁਹੰਮਦ ਨੂੰ ਕੱਢ ਕੇ ਆਏ। ਮਰਜ਼ੀ ਆਲਾ ਹੈ, ਮਰਜ਼ੀ ਆਲਾ ਜਾਂ ਨਹੀਂ ਹੈ ਮੁਹੰਮਦ, ਉਹ ਆਲੇ ਮੁਹੰਮਦ ਨੂੰ ਕੱਢ ਕੇ ਉਹ ਹੋ ਰਹੇ ਨੇ। ਯੂਸਫ ਦਾ ਮੁਕਾਬਲਾ ਕਿਸੇ ਯੂਸਫ ਜੇ ਨਾ ਕਰ। ਹਾਏ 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 ਸੈਯਦ ਆਦਾ, ਇੱਕ ਜੁਮਲਾ ਤੁਹਾਡੀ ਨਜ਼ਰ ਤੋਂ ਕਰ। ਇਸ ਤੋਂ ਜ਼ਿਆਦਾ ਇੱਜ਼ਤ ਮੁਕਾਮ ਖੁਦਾ ਦੇ, ਜਨਾਬ ਯੂਸਫ ਬਹੁਤ ਹੁਸੀਨ ਹਨ, ਮੰਨਣ ਵਾਲੀ ਬਾਤ ਹੈ। ਐਂਡ ਕੀ ਹੋਇਆ ਅਖੀਰ? ਕੀ ਹੋਇਆ? ਨਿੰਬੂ ਕੱਟਦੇ ਹਾਂ, ਇਤਨਾ ਹੁਸੀਨ ਨਹੀਂ, ਅੰਗਲਾਂ ਕੱਟ ਲਈਆਂ। ਚਲੋ ਜਿਹੜੇ ਅਜੇ ਨਹੀਂ ਸਮਝੇ ਕੀ ਐਂਡ ਹੋਇਆ, ਮਿਸਰ ਦੀਆਂ ਔਰਤਾਂ ਆਸ਼ਕ ਹੋ ਗਈਆਂ, ਜਿਹੜਾ ਹੁਣ ਵੀ ਨਹੀਂ ਸਮਝਿਆ। ਇਤਨਾ ਹੁਸੀਨ ਆਈ, ਮਿਸਰ ਦੀਆਂ ਔਰਤਾਂ ਜਨਾਬ ਯੂਸਫ ਤੇ ਆਸ਼ਕ ਹੋ ਗਈਆਂ, ਬੜੀ ਬਾਤ ਹੈ। ਲੇਕਿਨ ਜਿਸ ਤੇ ਆਸ਼ਕ ਮਿਸਰ ਦੀਆਂ ਔਰਤਾਂ ਹੋਵੇ ਉਸਨੂੰ ਯੂਸਫ ਆਖਦੇ, ਜਿਹਨੂੰ ਬਣਾਵਣ ਵਾਲਾ ਆਸ਼ਕ ਹੋ ਜਾਏ ਉਸਨੂੰ ਮੁਹੰਮਦ ਆਖਦੇ। ਜਵਾਨੀ ਮਾਣੇ ਸਰ, ਅੱਲਾ ਤੇਰੀ ਇਬਾਦਤ ਕਬੂਲ ਫਰਮਾ। ਜਿਹਨੂੰ ਬਣਾਉਣ ਵਾਲਾ ਖੁਦ ਆਸ਼ਕ ਬਣ ਕੇ ਬੈਠ ਜਾ। ਜਿਹੜਾ ਬੰਦਾ ਅਜੇ ਤੱਕ ਵੀ ਨਹੀਂ ਬੋਲਿਆ ਮੁਹੰਮਦ ਮੁਸਤਫਾ ਤੇ, ਮੱਥੇ ਤੋਂ ਇੱਕ ਪਸੀਨੇ ਦਾ ਕਤਰਾ ਸਫ਼ਰ ਕਰੇ, ਜ਼ਮੀਨ ਤੇ ਨਾ ਪਹੁੰਚੇ, ਉਸ 'ਚੋਂ ਯੂਸਫ ਬਣ ਜਾਏ, ਉਸਨੂੰ ਮੁਹੰਮਦ ਆਖਦੇ। ਖੁਦਾ ਤੇਰੀ ਇਬਾਦਤ ਕਬੂਲ ਫਰਮਾ। ਗੱਲ ਪੈ ਕੇ ਦਾਖਰੀ ਨਹੀਂ ਕੀਤੀ, ਦਿਲ ਬੋਲੇ ਤਾਂ ਬੋਲੀ, ਦੋ ਚਾਰੀ ਗੱਲਾਂ ਹੋਰ। ਇਹ ਹੋਰ ਆਇਆ, ਸਰਕਾਰ ਨਮਾਜ਼, ਸਰਕਾਰ ਨਮਾਜ਼ ਖਤਮ ਕੀਤੀ। ਆਹ ਸਰਕਾਰ ਦੇ ਕੇ ਫਰਮਾਇਆ ਹੋਰ ਕਿਵੇਂ ਆਇਆ? ਆਏ ਹਾਏ, ਤੁਹਾਡੇ ਸੁਣਨ ਤੋਂ ਵੀ ਸਦਕੇ।
ਹੈਰਾਨ ਹੋ ਕੇ ਆਦਾ ਮੇਰੇ ਨਾਮ ਤੋਂ ਕਿਵੇਂ ਵਾਕਫ। ਸਰਕਾਰ ਫਰਮਾਇਆ ਮੈਂ ਤੇਰੀਆਂ ਪੁਛਤਾਂ ਜਾਣਨਾ, ਮੈਂ ਤੇ ਇਹ ਵੀ ਜਾਣਨਾ ਜਿਹੜੇ ਵੇਲੇ ਘਰੋਂ ਟੁਰਿਆ ਹੈ 18 ਦਿਨਾਰ ਇੱਕ ਸੁਰਖ ਰਮਾਲ ਵਿੱਚ ਬੰਨ ਕੇ ਤੇਰੀ ਬੀਵੀ ਦਰਵਾਜ਼ੇ ਦੇ ਪਿੱਛੇ ਖਲੋ ਕੇ ਤੈਨੂੰ ਖਰਚੇ ਵਾਸਤੇ ਨਹੀਂ ਦਿੱਤੇ, ਆਪਣੇ ਆਪ ਨੂੰ ਆਦਾ ਹੋਰ ਗਲ ਕਲਮਲਾ ਨਾ ਬਣ, ਜੈਂਦੀ ਸ਼ਕਲ ਦੇਖਿਆ ਅਕਲ ਆਉਂਦੀ ਹੈ ਸੱਚਾ। ਮੈਂ ਬਿਸਮਿਲ੍ਲਾ ਕਰਾਂ, ਜਿਹਦੀ ਸ਼ਕਲ ਦੇਖਿਆ, ਅੱਲਾ ਤੇਰੀ ਇਬਾਦਤ ਕਰ, ਜਿਹਦੀ ਸ਼ਕਲ ਦੇਖਿਆ ਅਕਲ ਆਉਂਦੀ, ਮੇਰੀ ਮਿਹਨਤ ਤੇ ਪੂਰੀ ਹੋ ਗਈ ਹੈ ਸੱਚਾ। ਸਰਕਾਰ ਫਰਮਾ ਦੱਸ ਕਿਵੇਂ ਆਇਆ, ਉਸ ਅੱਗੇ ਸਾਈ ਬਾਤ ਦੱਸੇ ਸਾਂ ਪਹਿਲੇ ਕਲਮਾ ਪੜਾ ਹੈ, ਜਿਹੜਾ ਇਹ ਜਾਣਦਾ ਹੈ ਕਿ ਖਰਚੇ ਵਾਸਤੇ ਮੇਰੀ ਬੀਵੀ ਨੇ ਇਤਨੇ ਦਿਨਾਰ ਮੈਨੂੰ ਦਿੱਤੇ ਨੇ ਹੈ ਸੱਚਾ, ਕਲਮਾ ਪੜਾਓ। ਸਰਕਾਰ ਕਲਮਾ ਪੜਾਇਆ, ਹੁਣ ਦੱਸ ਕਿਵੇਂ ਆਇਆ, ਉਸ ਅੱਗੇ ਸਾਈ ਉਹ ਜਿਹੜਾ ਮੇਰਾ ਪਹਿਲਾ ਮਾਲਕ ਆ ਹੁਣ ਤਾਂ ਤੁਸੀਂ ਬਣ ਗਏ ਹੋ, ਆਬਾਦ ਰਹੋ, ਉਹ ਜਿਹੜਾ ਮੇਰਾ ਪਹਿਲਾ ਮਾਲਕ ਆਈ ਇਸ ਨੂੰ ਹਲਾਇਆ ਕਰ, ਜੇ ਇੱਥੇ ਆਵੇਂ ਤੇ ਇਹਨੂੰ ਹਲਾਇਆ ਕਰ, ਬੜਾ ਫਾਇਦਾ ਹੀ, ਉੱਥੇ ਜ਼ੁਬਾਨਾਂ ਗਵਾਹੀ ਦੇਵਣੀ, ਹਾਂ ਹਾਂ ਮੈਂ ਮੌਜੂਦ ਸਾਂ ਜਿਸਲੇ ਨਾਲ ਜ਼ੁਬਾਨ ਇਹ ਵੀ ਅਲੀ ਅਲੀ ਕਰਦੀ ਪਈ ਆਈ। ਮੈਨੂੰ ਕੁਰਾਨ ਦੇ ਤੀਆਂ ਪਾਰਾਂ ਦੀ ਕਸਮ, ਸਾਧਕ ਇਮਾਮ ਦੇ ਸਾਹਮਣੇ ਇੱਕ ਸ਼ਖਸ ਨੇ ਸਵਾਲ ਕੀਤਾ, ਉਸ ਆਖਿਆ ਮੌਲਾ ਜਿਹੜੀ ਜ਼ੁਬਾਨ ਤੁਹਾਡੇ ਜ਼ਿਕਰ 'ਚ ਬੋਲੇ ਅਜਰ ਕਿਆ ਦਿੰਦੇ ਹੋ। ਮਾਸੂਮ ਫਰਮਾਇਆ ਗੌਰ ਨਾਲ ਸੁਣ, ਜਿਹੜੀ ਜ਼ੁਬਾਨ ਸਾਡੇ ਜ਼ਿਕਰ 'ਚ ਇਤਨਾ ਉੱਚੀ ਬੋਲੇ 70 ਕਦਮ ਤੋਂ ਗੁਜ਼ਰਦਾ ਬੰਦਾ ਸੁਣ ਲਏ ਇਹ ਜ਼ੁਬਾਨ ਅਲੀ ਦੇ ਜ਼ਿਕਰ 'ਚ ਬੋਲਦੀ ਪਈ। ਹਾਦੀ ਫਰਮੈਂਦੇ ਜਿਹੜੇ ਵੇਲੇ ਉਹ ਜ਼ੁਬਾਨ ਸਾਡੇ ਜ਼ਿਕਰ 'ਚ ਬੋਲਣ ਵਾਲੀ ਕਬਰ 'ਚ ਵਈ ਸੀ, ਤਵੀਜ਼ ਕਬਰ ਬੰਦ ਹੋ ਸੀ, ਮੁਨਕਰ ਤੇ ਨਕੀਰ ਆਣ ਕੇ ਸਵਾਲ ਕਰੇ ਸਨ, ਫਿਰ ਉਹ ਜ਼ੁਬਾਨ ਨਾ ਬੋਲੇ ਸੀ, ਜਵਾਬ ਜਾਂ ਮੈਂ ਸਾਦਕ ਡੇ ਸਾਂ ਜਾਂ ਪਿੱਛੋਂ ਦਾਦਾ ਅਲੀ ਬੋਲ ਦਿੱਤੇ। ਜਵਾਨੀਆਂ ਨਸੀਬ ਹੋਣੇ ਤੁਹਾਡੀਆਂ, ਅਕਬਰ ਦਾ ਬਾਬਾ ਇਸਦਾ ਜ਼ਿਆਦਾ ਨੇ ਵੀ ਇੱਥੇ ਆਇਆ ਕਰ ਤੇ ਕੁਛ ਲੈ ਕੇ ਟੁਰਿਆ ਕਰ, ਜਿੱਦਾਂ ਆਵੀਂ ਇੱਥੇ ਫਕੀਰ ਬਣ ਕੇ ਆਵੀਂ, ਨਵਾਬੀ ਪਿੱਛੇ ਛੋੜ ਕੇ ਆਵੀਂ, ਜੇ ਕੋਈ ਖਰਾਇਤ ਲੈ ਕੇ ਟੁਰਨਾ ਹੀ, ਇਹਨਾਂ ਨਾਲੋਂ ਵੱਡਾ ਨਵਾਬ ਖੁਦਾ ਕਿਸੇ ਨੂੰ ਬਣਾਇਆ ਹੀ ਨਹੀਂ। ਅੱਲਾ ਬਾਦਸ਼ਾਹ ਜਿਹੜਾ ਮੇਰਾ ਪਹਿਲਾ ਮਾਲਕ ਹੈ, ਗੱਲ ਖਤਮ ਹੋ ਗਈ, ਉਸ ਮੈਨੂੰ ਭੇਜਿਆ, ਉਸ ਆਖਿਆ ਜਿਹੜੇ ਬੰਦੇ ਨੇ ਐਲਾਨ ਨਬੂਵਤ ਕੀਤਾ ਜਾ ਉਸਨੂੰ ਲਾਇਆ। ਸਰਕਾਰ ਫਰਮਾਇਆ ਜਾ ਕੇ ਉਸਨੂੰ ਆ, ਗਰਜ਼ ਤੈਨੂੰ ਹੈ ਮੈਨੂੰ ਨਹੀਂ। ਹਾਏ ਹਾਏ ਹਾਏ, ਤੂੰ ਯਮਨ ਦਾ ਬਾਦਸ਼ਾਹ ਹੈ, ਮੈਂ ਅੱਲਾ ਦੀ ਬਾਦਸ਼ਾਹੀ ਦਾ ਬਾਦਸ਼ਾਹ ਹਾਂ, ਤੇਰੇ ਜੇ ਕਈ ਹਬੀਬ ਸਵੇਰੇ ਉੱਠ ਕੇ ਮੇਰੇ ਦਰਵਾਜ਼ੇ 'ਤੇ ਬਹਾਰੀ ਦੇਂਦੇ, ਪਿਆਸਾ ਚੱਲ ਕੇ ਕੂਏ ਕੋਲ ਆਉਂਦਾ, ਕੂਆਂ ਚੱਲ ਕੇ ਪਿਆਸੇ ਕੋਲ ਨਹੀਂ ਜਾਂਦਾ, ਜਾ ਉਸਨੂੰ ਆ ਗਰਜ਼ ਤੈਨੂੰ ਹੈ ਆਪ ਆ। ਉਸ ਆਖਿਆ ਸਹੀ ਮੈਂ ਤਾਂ ਹੁਣ ਜਾਣਾ ਹੀ ਨਹੀਂ, ਮੈਂ ਤਾਂ ਹੋ ਹੀ ਤੁਹਾਡਾ ਗਿਆ, ਮੈਂ ਜਾਣਾ ਹੀ ਨਹੀਂ, ਪਿਛਲੇ ਬੋਲਣਾ ਜੇ ਗੱਲ ਸਮਝ ਆਵੇ, ਮੈਂ ਨਹੀਂ ਜਾਣਾ, ਮੈਂ ਤੁਹਾਡਾ ਹੋ ਗਿਆ, ਮੇਰੀ ਜਾਨ ਛੁੱਟ ਗਈ, ਮੈਂ ਤੁਹਾਡਾ ਹੋ ਗਿਆ। ਸਰਕਾਰ ਫਰਮਾਇਆ ਨਹੀਂ ਇੰਜ ਨਹੀਂ, ਪਹਿਲੇ ਉਸ ਦਾ ਬਣ ਕੇ ਆਇਆ, ਹੁਣ ਮੇਰਾ ਬਣ ਕੇ ਚਲਾ ਜਾ। ਅੱਲਾ ਜ਼ਿੰਦਗੀ ਕਰ ਰਹੇ, ਜਿਹੜੀ ਜ਼ੁਬਾਨਾਂ ਹਿਲਦੀਆਂ ਪਈਆਂ, ਮੈਂ ਬਿਸਮਿਲ੍ਲਾ ਕਰਾਂ, ਜਵਾਨੀ ਨਸੀਬ ਹੋ ਗਈ, ਪਹਿਲੇ ਉਸ ਦਾ ਬਣ ਕੇ ਆਇਆ, ਹੁਣ ਮੇਰਾ ਬਣ ਕੇ ਚਲਾ ਜਾ। ਸਲਾਮ ਕਰਕੇ ਟੁਰਿਆ, ਆਖਰੀ ਬਾਤ, ਕਰੀਬ ਆਇਆ, ਹਬੀਬ ਪੁੱਛਿਆ ਬਈ ਇਤਨੀ ਦੇਰ ਕਿਉਂ ਲਾਈ ਆਈ, ਕਾਫੀ ਦੇਰ ਦਾ ਗਿਆ। ਪੜ੍ਹੇ ਲਿਖੇ ਭਾਈਆਂ ਨੂੰ ਇਹ ਜੁਮਲੇ ਦੀ ਦਾਵਤ ਪਿਆ ਦੇਣ, ਇਤਨੀ ਦੇਰ ਕਿਉਂ ਲਾਈ ਹੈ, ਉਸ ਆਖਿਆ ਹੱਕ ਦੇ ਰਸਤੇ ਤਲਾਸ਼ ਕਰਦਿਆਂ ਦੇਰਾਂ ਹੋ ਹੀ ਜਾਂਦੀਆਂ। ਜਵਾਨੀਆਂ ਮਾਣੋ ਚਾਹ ਭਲਾ ਉਹਨੇ ਤੁਹਾਡੇ ਹੱਕ ਦੇ ਰਸਤੇ ਤਲਾਸ਼ ਕਰਦੇ ਹੁੰਦੇ,
ਉਹਨੇ ਕਿਹਾ ਤੁਹਾਨੂੰ ਆਖਿਆ ਸੀ ਨਾ ਬੰਦਾ ਕੋ ਪੱਕਾ ਭੇਜਣਾ। ਅਸੀਂ ਬੜੇ ਟੋਰੇ ਨੇ, ਇੰਜ ਕੀਤਾ, ਇਹ ਵੀ ਹੋ ਗਿਆ ਜੇ ਉਹਦਾ ਹੋ ਸਕਿਆ। ਗਿਆ ਹੈ ਤਾਂ ਇਕੱਲਾ ਆਇਆ, ਲੈ ਕੇ ਨਹੀਂ ਆਇਆ। ਉਹ ਫਰਮਾਉਂਦੇ ਪੈਣ ਤੂੰ ਯਮਨ ਦਾ ਬਾਦਸ਼ਾਹ ਹੈ, ਮੈਂ ਖੁਦਾ ਦੀ ਖੁਦਾਈ ਦਾ ਬਾਦਸ਼ਾਹ, ਗਰਜ਼ ਤਾਂ ਇਹਨੂੰ ਹੈ ਮੈਨ ਨਹੀਂ, ਤੇਰੇ ਜੇ ਕਈ ਹਬੀਬ ਮੇਰੇ ਦਰਵਾਜ਼ੇ 'ਤੇ ਬਾਹਰ ਹੀ ਰਹਿੰਦੇ ਨੇ। ਆਪ ਆ, ਆਪ ਆ। ਗੁੱਸਾ ਆਇਆ, ਸਪਾਹੀ ਨਾਲ ਲੈ ਕੇ ਤੁਰਿਆ, ਤੇਰੇ ਬਾਦਸ਼ਾਹ ਦੇ ਕਰੀਬ ਪਹੁੰਚੇ। ਸਰਕਾਰ ਫਰਮਾਇਆ, ਹਬੀਬ ਇਸ ਵੇਲੇ ਤੂੰ ਮੇਰਾ ਮਹਿਮਾਨ ਹੈ, ਦੱਸ ਮੈਂ ਤੇਰੀ ਕੀ ਖਿਦਮਤ ਕਰਾਂ। ਹਾਏ ਹਾਏ ਹਾਏ, ਤੁਹਾਡੀ ਜ਼ਿੰਦਗੀ ਹੋਵੇ ਜਿਹੜੀਆਂ ਜ਼ੁਬਾਨਾਂ ਬੋਲਦੀਆਂ ਪਈਆਂ, ਇਸ ਵਕਤ ਮੇਰਾ ਮਹਿਮਾਨ ਹੈ, ਦੱਸ ਮੈਂ ਤੇਰੀ ਕੀ ਖਿਦਮਤ ਕਰਾਂ। ਉਸ ਆ ਕੇ ਮੈਂ ਖਿਦਮਤ ਕਰਾਵਣ ਨਹੀਂ ਆਇਆ, ਮੈਂ ਪੁੱਛਣ ਆਇਆ। ਐਲਾਨ ਨਬੂਵਤ ਤੈਅ ਕੀਤਾ ਹੈ, ਸਰਕਾਰ ਫਰਮਾਇਆ ਕੀਤਾ ਨਹੀਂ, ਕਰਵਾਇਆ ਗਿਆ। ਬੋਲਿਓ ਬੋਲਿਓ ਬੋਲਿਓ, ਜਿਹਨਾਂ ਨੂੰ ਬੋਲਣ ਦੀ ਆਦਤ ਹੈ। ਅਗਰ ਮੈਂ ਆਪ ਕਰਦਾ, ਮੈਂ 40 ਸਾਲ ਚੁੱਪ ਕਿਉਂ ਰਹਿੰਦਾ? ਮੈਂ ਉਸ ਵੇਲੇ ਕਰ ਦਿੰਦਾ, ਮੈਂ ਕੀਤਾ ਨਹੀਂ, ਕਰਵਾਇਆ ਗਿਆ। ਉਸ ਆ ਕੇ ਠੀਕ ਹੈ, ਦਾਵਾ ਕੀਤਾ ਹੀ, ਦਲੀਲ ਪੇਸ਼ ਕਰ। ਸਰਕਾਰ ਫਰਮਾਇਆ ਦਲੀਲ ਥੋੜ੍ਹੀ ਹੈ ਕਿ ਮੇਰੀ ਨਬੂਵਤ ਦੇ ਸਦਕੇ 'ਚ ਖੁਦਾ ਦੀ ਜ਼ਾਤ ਨੇ ਤੇਰੀ ਜੀ ਨੂੰ ਸ਼ਫਾ ਚਾ ਦਿੱਤੀ। ਹਾਏ ਹਾਏ ਹਾਏ, ਅੱਲਾਹ ਤੁਹਾਡੀ ਜ਼ਿੰਦਗੀ ਕਰੇ, ਹੁਣ ਪਤਾ ਲੱਗਾ ਪੁਆਣਾ 'ਚ ਪੜਦਾ ਪਿਆ। ਮੇਰੀ ਨਬੂਵਤ ਦੇ ਸਦਕੇ 'ਚ, ਮੇਰੀ ਨਬੂਵਤ ਦੇ ਸਦਕੇ 'ਚ ਖੁਦਾ ਦੀ ਜ਼ਾਤ ਤੇਰੀ ਜੀ ਨੂੰ ਸ਼ਫਾ ਚਾ ਦਿੱਤੀ। ਉਸ ਆਖਿਆ ਮੈਂ ਹੱਥਾਂ ਪੈਰਾਂ ਤੋਂ ਮਾਜ਼ੂਰ ਹੁਣ ਛੋੜ ਕੇ ਆਉਂਦਾ ਪਿਆ। ਸਰਕਾਰ ਫਰਮਾਇਆ ਮੈਨੂੰ ਸੁਣਜਾਣ, ਇਹ ਜ਼ੁਬਾਨ ਹਰਕਤ ਨਹੀਂ ਕਰੇਂਦੀ ਜਿਤਨੀ ਦੇਰ ਤੱਕ ਉੱਥੋਂ ਆਰਡਰ ਨਾ ਆ ਜਾਏ। ਮੈਂ ਬਿਸਮਿਲ੍ਲਾ ਕਰਾਂ, ਇਹ ਬੋਲੇਂਦੀ ਨਹੀਂ, ਇਹ ਬੋਲ ਦਿੱਤਾ ਦੇ। ਕੈਸਾ ਉਹ ਬਾਦਸ਼ਾਹ ਹੈ ਜਿਹਦੇ ਵਿੱਚ ਖੁਦਾ ਬੋਲਦਾ ਹੈ। ਹਾਏ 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 ਹਾਏ, ਕੈਸਾ ਸ਼ਹਿਨਸ਼ਾਹ। ਸਰਕਾਰ ਫਰਮਾਇਆ ਜਾ ਕੇ ਦੇਖ। ਇਹ ਕਿਬਲਾ ਟੁਰਿਆ, ਆਪਣੇ ਖੈਮੇ ਦੇ ਦਰਵਾਜ਼ੇ 'ਤੇ ਆਇਆ, ਦੀਦ ਪਈ ਇੱਕ ਖੂਬਸੂਰਤ ਨੌਜਵਾਨ ਹੁਸੈਨ ਲੜਕੀ, ਹੱਥ ਪੈਰ ਸਹੀ, ਅੱਖਾਂ ਸਹੀ, ਸਾਹਮਣੇ ਬੈਠੀ। ਹੈਰਾਨ ਹੋ ਗਿਆ, ਪਰੇਸ਼ਾਨ ਹੋ ਗਿਆ। ਇਤਨੀ ਹੁਸੈਨ, ਆਓ ਬਿਸਮਿਲ੍ਲਾ ਕਰ, ਇੱਕ ਸਲਵਾਤ ਤਾਂ ਪੜ੍ਹੋ ਸਾਰੇ ਮਿਲ ਕੇ। ਤਵਜੋ ਹੈ ਕਿਬਲਾ, ਮੇਰੀ ਜ਼ਾਕਰੀ ਦਾ ਇੱਕ ਹਿੱਸਾ, ਆਖਰੀ ਜੁਮਲਾ, ਇੱਕੋ ਸਤਰ ਮਸਾਹਿਬ ਦੀ, ਲੰਬਾ ਮਸਾਹਿਬ ਨਹੀਂ, ਬਹੁਤ ਪੜ੍ਹਨ ਵਾਲੇ ਬੈਠੇ। ਖੈਮੇ ਦੇ ਦਰਵਾਜ਼ੇ 'ਤੇ ਆਇਆ, ਤਵੱਜੋ ਕਰੀ, ਸਾਰੀ ਗੱਲ ਇਸ ਗੱਲ ਵਾਸਤੇ ਕੀਤੀ। ਹੁਸੈਨ ਹੱਥ ਪੈਰ ਸਹੀ, ਨੌਜਵਾਨ ਲੜਕੀ ਬਜ਼ੁਰਗੋ ਬੈਠੀ, ਹੈਰਾਨ ਹੋ ਕੇ ਆਦਾ ਤੂੰ ਮੇਰੀ ਉਹ ਧੀ ਹੈ ਜਿਹਨੂੰ ਮੈਂ ਹੱਥਾਂ ਪੈਰਾਂ ਤੋਂ ਮਾਜ਼ੂਰ ਹੁਣ ਛੋੜ ਕੇ ਗਿਆ। ਪਿਓ ਦੇ ਪਾਸੇ ਦੇ ਕੇ ਆਦੀ, ਬਾਬਾ ਸ਼ਰਮ ਨਹੀਂ ਆਉਂਦੀ, ਪਹਿਲੇ ਉਹਦੀ ਗੱਲ 'ਤੇ ਕਲਮਾ ਪੜਿਆ, ਪਿੱਛੇ ਪੁੱਛਿਆ ਉਹ ਅੱਲਾ ਤੇਰੀ ਇਬਾਦਤ ਕਬੂਲ ਫਰਮਾਏ, ਪਹਿਲੇ ਉਹਦੇ ਆਖਣ 'ਤੇ ਕਲਮਾ ਪੜ ਕੇ ਆਵਿਆ। ਇਹਨਾਂ ਨੂੰ ਪਹਿਚਾਣ, ਇਹਨਾਂ ਨੂੰ ਸੁਣਜਾਣ। ਬਾਨੀਆਂ ਨੇ ਇੱਕ ਮਸਾਹਿਬ ਦਾ ਹੁਕਮ ਦਿੱਤਾ ਤਾਂ ਹੈ ਉਹ ਲੰਬਾ, ਇਸ ਵਾਸਤੇ ਛੋੜਦਾ ਪਿਆ। ਇੱਕ ਸਤਰ, ਬਾਈ ਜਾਫਰ ਵੀ ਬੈਠੇ, ਬਾਵੇ ਹੋਰੀ ਬੈਠੇ, ਬਾਈ ਵੀ ਬੈਠੇ, ਕਾਫੀ ਪੜ੍ਹਨ ਵਾਲੇ, ਗਾਸਿਬ ਨਾ ਬਣ ਜਾਵਾਂ। ਕਰਬਲਾ ਤੋਂ ਸ਼ਾਮ ਦੇ ਰਾਹ ਦੇ ਵਿੱਚ ਇੱਕ ਸ਼ਹਿਰ ਹੈ ਜਿਸ ਦਾ ਨਾਮ ਹੈ ਹਰਰਾਮ। 2 ਮਿੰਟਾਂ ਦੀ ਤਮਹੀਦ, ਬੜੇ ਪੁਰਾਣੇ ਜੇ ਆਜ਼ਾਦਾਰ ਬੈਠੇ,
ਇਹ ਕਿਬਲਾ ਬਹੁਤ ਪੁਰਾਣਾ ਸ਼ਹਿਰ ਹੈ, ਕਦੀਮ ਦਾ, ਇਤਨਾ ਕੁ ਪੁਰਾਣਾ ਸ਼ਹਿਰ ਹੈ ਕਿ ਜਨਾਬ ਨੂਹ ਦਾ ਜਿਹੜੇ ਵੇਲੇ ਤੂਫਾਨ ਰੁਕਿਆ ਹਾ ਅਤੇ ਨਬੀ ਇਸ ਸ਼ਹਿਰ 'ਚ ਆਏ ਹਨ। ਜਨਾਬ ਇਬਰਾਹੀਮ ਜਿਹੜੇ ਵੇਲੇ ਅੱਗ ਗੁਲਜ਼ਾਰ ਹੋਈ ਆਈ, ਉਸਦੇ ਬਾਅਦ ਨਬੀ ਵੀ ਇਸ ਸ਼ਹਿਰ 'ਚ ਆ ਕੇ ਰਹਿਣਾ ਸ਼ੁਰੂ ਕੀਤਾ। ਇਤਨਾ ਕੁ ਪੁਰਾਣਾ ਸ਼ਹਿਰ ਹੈ। ਇਸ ਸ਼ਹਿਰ ਦੇ ਵਿੱਚ ਦਾਖਲ ਹੋਵੋ ਅਤੇ ਸ਼ੁਰੂ ਦੇ ਵਿੱਚ ਇੱਕ ਰੋਜ਼ਾ ਆਉਂਦਾ ਯਹਯਾ ਹਰਾਨੀ ਦਾ। ਇਹ ਯਹਯਾ ਯਹੂਦੀ ਆਈ, ਇੱਕ ਮਿੰਟ ਦੀ ਹੋਰ ਤਮੀ, ਲੇਕਿਨ ਹਾਈ ਇਬਾਦਤ ਗੁਜ਼ਾਰ। ਇਬਾਦਤ ਗੁਜ਼ਾਰ ਕਿਬਲਾ ਇੰਜ ਦਾ ਕਿ ਜਿਹੜੇ ਪਾਦਰੀ ਸੋਮੇ 'ਚ ਇਬਾਦਤ ਕਰਦੇ ਨਾ, ਇਹ ਉਹਨਾਂ 'ਚ ਇਸ ਦਾ ਸ਼ੁਮਾਰ ਹੁੰਦਾ। ਇਸ ਦਾ ਜਿਹੜਾ ਘਰ ਆਈ ਉਹ ਸ਼ਹਿਰ ਦੇ ਦਰਮਿਆਨ ਦੇ ਵਿੱਚ ਇੱਕ ਉੱਚੀ ਜਾ ਟੀਲਾ ਹਾ, ਉਸ ਦੇ ਉੱਤੇ ਕਿਬਲਾ ਇਸ ਦਾ ਘਰ ਆਈ। ਇਸ ਦੇ ਘਰ ਤੋਂ ਸਾਰਾ ਸ਼ਹਿਰ ਉੱਚੀ ਜਾ ਤਿਹਾਈ ਨਜ਼ਰ ਆਉਂਦਾ। ਇਸਨੇ ਇੱਕ ਵੱਖਰਾ ਕਮਰਾ ਬਣਾਇਆ ਆਪਣੇ ਘਰ 'ਚ ਇਬਾਦਤ ਵਾਸਤੇ। ਇਹ ਉਸ ਕਮਰੇ 'ਚ ਬੈਠਾ ਆਪਣੇ ਨਬੀ ਦੀ ਕਿਤਾਬ ਦਾ ਮੁਤਾਲਾ ਪਿਆ ਕਰਦਾ। ਮੁੱਕ ਗਈ ਤਮਹੀਰ। ਯਹਯਾ ਦਾ ਜਾਂ ਹਵਾ ਦਾ ਇੱਕ ਝੌਂਕਾ ਆਇਆ, ਉਸ ਝੌਂਕੇ ਨੇ 5-7 ਵਰਕੇ ਪਰਤ ਦਿੱਤੇ। ਜਿਹੜਾ ਵਰਕਾ ਮੇਰੇ ਸਾਹਮਣੇ ਆਇਆ, ਯਹਯਾ ਦਾ, ਉਸ 'ਤੇ ਲਿਖਿਆ ਹੋਇਆ ਜਿਹੜਾ ਆਖਰੀ ਨਬੀ ਉਹ ਸੀ, ਉਸ ਨਬੀ ਦੇ 12 ਵਸੀ ਉਹ ਸਨ। ਤੁਹਾਡੀ ਸਮਝ ਤੋਂ ਸਦਕੇ ਜਾਵਾਂ, ਮਿਹਨਤ ਪ੍ਰਸਤ ਲੋਕ ਬੈਠੇ ਹੋ, ਕਦੀਮ ਦੇ ਸੁਣਨ ਵਾਲੇ ਬੈਠੇ ਹੋ, ਜਿਹੜਾ ਆਖਰੀ ਨਬੀ ਉਸਦੇ 12 ਵਸੀ, ਉਹ ਨਬੀ ਅਤੇ 12 ਵਸੀ ਉਸਦੇ, ਖੁਦਾ ਉਹਨਾਂ ਨੂੰ ਇਤਨੀ ਤਾਕਤ ਦੇ ਸੀ, ਉਹਨਾਂ ਦਾ ਧੜ ਜਿੱਥੇ ਵੀ ਹੋਵੇ ਪਰਵਾਹ ਨਹੀਂ। ਖੁਦਾ ਇਤਨੀ ਤਾਕਤ ਦੇ ਸੀ ਉਹਨਾਂ ਦਾ ਸਰ ਧੜ ਦੇ ਬਗੈਰ ਅਗਰ ਕੁਰਾਨ ਪੜ੍ਹਨਾ ਚਾਹੇ ਤਾਂ ਪੜ੍ਹ ਸਕਦਾ। ਵਾਹ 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 ਵਾਹ, ਤੁਹਾਡਾ ਭਲਾ ਉਹਨੇ ਬਾਈ। ਮੈਂ ਬਿਸਮਿਲ੍ਲਾ ਕਰਾਂ, ਸਾਲ ਦੀ ਮਿਹਨਤ ਹੈ ਮੇਰੇ ਪੁੱਤਰ ਦੀ, ਮੈਂ ਬਿਸਮਿਲ੍ਲਾ ਕਰਾਂ। ਦੋ ਵਹਿਣ ਕਰਨੇ ਚਾਹਨਾ ਜੀ, ਬਿਸਮਿਲ੍ਲਾ ਕਰਾਂ। ਭਲਾ ਉਹਨੇ ਅਗਰ ਉਹ ਕਿਸੇ ਨਾਲ ਬੋਲਣਾ ਚਾਹੇ ਤਾਂ ਬੋਲ ਸਕਦੇ। ਯਹਯਾ ਪੜ੍ਹ ਕੇ ਹੈਰਾਨ ਹੋ ਗਿਆ ਆਪਣੇ ਆਪ ਨੂੰ, ਆਦਾ ਨਹੀਂ ਇੰਝ ਹੋ ਹੀ ਨਹੀਂ ਸਕਦਾ ਬਈ ਕੱਟੇ ਹੋਇਆ ਜ਼ਰ ਅਤੇ ਦਾੜ ਦੇ ਬਗੈਰ ਉਹ ਬੋਲੇ, ਨਹੀਂ ਇਹ ਹੋ ਹੀ ਨਹੀਂ ਸਕਦਾ। ਫਿਰ ਆਪਣੇ ਆਪ ਨੂੰ ਆਦਾ ਲਾਂਤੀ ਪਿਆ ਬਣਨਾ, ਕੋਈ ਨਹੀਂ ਜਾਣ ਦਿਓ ਬੱਚੇ, ਕਿਤਾਬ ਤਾਂ ਤੇਰੇ ਨਬੀ ਦੀ ਹੈ, ਜਾਵਣ ਦਿਓ ਯਾਰ, ਕਿਉਂ ਪਰੇਸ਼ਾਨ ਕਰਦੇ ਪਏ, ਜਾਵਣ ਦਿਓ, ਜਾਓ ਬੇਟਾ ਜਾਓ ਜਾਓ ਜਾਣਾ ਜਾਓ, ਤਵਜੋ ਕਰਿਆ, ਕਿਤਾਬ ਤਾਂ ਤੇਰੇ ਨਬੀ ਦੀ ਹੈ ਜਿਹਦੇ ਵਿੱਚ ਲਿਖਿਆ ਹੋਇਆ। ਹੁਣ ਅਸਾਂ ਕੁਰਾਨ ਪਾਕ ਨੂੰ ਨਾ ਮੰਨੀਏ ਤੇ ਲਾਂਤੀ ਬਣ ਗਏ ਨਾ, ਇਵੇਂ ਉਹਨਾਂ ਦਾ ਵੀ ਇਮਾਨ ਹੈ। ਅਜੇ ਇਸ ਕਸ਼ਮਕਸ਼ ਚਾਈ ਮੰਨਾ ਨਾ ਮੰਨਾ, ਸਮਝ ਨਹੀਂ ਪਈ ਆਉਂਦੀ, ਦਿਲ ਮੁਤਮਿਨ ਨਹੀਂ ਹੈ ਵੀ ਕੱਟਿਆ ਹੋਇਆ ਜ਼ਰ ਅਤੇ ਕਿਵੇਂ ਬੋਲੇ। ਜਾਂ ਯਾਦ ਆ ਜਾ ਮੈਂ ਅਜੇ ਇਸੇ ਦੇ ਵਿੱਚ ਆ, ਮੰਨਾ ਜਾਂ ਨਾ ਮੰਨਾ, ਜਾਂ ਬਾਜ਼ਾਰ 'ਚ ਢੋਲ ਵੱਜਣੇ ਸ਼ੁਰੂ ਹੋਏ। ਵਹਿਣ ਮੈਂ ਦੋ ਹੀ ਕਰਨੇ ਤੇ ਤੇਰੇ ਜਿਗਰ ਤੇ ਲਿਖ ਕੇ ਜਾ ਸਾਂ ਜੀ, ਬਿਸਮਿਲ੍ਲਾ ਕਰਾਂ ਜੀ ਬਾਬਾ, ਬਿਸਮਿਲ੍ਲਾ ਕਰਾਂ। ਮੌਲਾ ਪੁਰਸਾ ਕਬੂਲ ਫਰਮਾਏ, ਬਾਦਸ਼ਾਹ ਹੁਸੈਨ ਇੱਜ਼ਤ ਜ਼ਿਆਦਾ ਦੇਵੇ, ਇਸ ਹਾਏ ਦਾ ਪਤਾ ਕਬਰੇ 'ਚ ਲੱਗ ਸਕੇ, ਕਿਤਨੀ ਕੁ ਕੀਮਤੀ ਤੇਰੀ ਹਾਏ ਹੈ, ਇਸ ਹਾਏ ਦਾ ਪਤਾ ਕਬਰੇ 'ਚ ਲੱਗ ਸੀ। ਹਾਏ ਹਾਏ, ਢੋਲ ਵੱਜੇ ਜਾਂ ਯਾਦਾਂ, ਮੈਂ ਹੋਰ ਪਰੇਸ਼ਾਨ ਹੋ ਗਿਆ,
ਵੀ ਇੱਥੇ ਕੋਈ ਖੁਸ਼ੀ ਨਹੀਂ ਤੇ ਐ ਢੋਲ ਕਿਉਂ ਵੱਜਦੇ ਪਏ? ਜਦੋਂ ਕਿਬਲਾ ਢੋਲਾਂ ਦੀ ਆਵਾਜ਼ ਤੇਜ਼ ਹੋਈ ਉੱਚੀ ਹੋਈ, ਯਾ ਆਪਣੇ ਆਪ ਨੂੰ ਆਦਾ ਕਿਤਾਬ ਬੰਦ ਕਰ, ਇਸ ਦੇ ਪਿੱਛੇ ਆ ਕੇ ਕੋਈ ਗੌਰ ਕਰੇ ਸਾਂ, ਪਹਿਲੇ ਪਤਾ ਕਰਾਂ ਇਹ ਢੋਲ ਕਹਿ ਵੱਜਦੇ ਪਏ। ਯਾਦ ਆ ਮੈਂ ਕਿਤਾਬ ਬੰਦ ਕੀਤੀ, ਅਜਾ ਮਹਿਫੂਜ਼ ਜਾ ਤੇ ਰੱਖਦਾ ਪਿਆ ਹਾਂ, ਯਾ ਕੰਨ ਤੇ ਆਵਾਜ਼ ਆਈ ਬਾਗੀ ਦੀਆਂ ਭੈਣਾਂ ਆ ਗਈਆਂ, ਅਕਬਰ ਦਾ ਬਾਬਾ ਪੁਰਸਾ ਕਬੂਲ ਫਰਮਾਏ, ਵਾਹ ਸਜਾਦ ਦਾ ਬਾਬਾ ਪੁਰਸਾ ਕਬੂਲ ਫਰਮਾਏ। ਮੈਂ ਬਿਸਮਿਲ੍ਲਾ ਕਰਾਂ, ਯਾਦਾ ਮੈਂ ਜਲਦੀ ਦੇ ਨਾਲ ਕਿਤਾਬ ਮਹਿਫੂਜ਼ ਜਾ ਤੇ ਰੱਖੀ। ਵਾਣਿਆ ਲਿਓ ਹੋ ਸਕੇ ਤੇ ਇਸ ਜੁਮਲੇ ਦੀ ਮਾਫ਼ੀ ਚਲਦੀ ਵੀ ਆਏ, ਨਹੀਂ ਲੱਭਾ ਹੀ ਨਹੀਂ, ਲਫਜ਼ ਹੀ ਨਹੀਂ ਮਿਲਿਆ। ਮਿਲਦਾ ਤਾਂ ਮੈਂ ਜ਼ਰੂਰ ਬਦਲ ਲੈਂਦਾ, ਮੈਨੂੰ ਇਸ ਮੈਂਬਰ ਦੀ ਕਸਮ ਹੈ ਮੈਨੂੰ ਲਫਜ਼ ਹੀ ਨਹੀਂ ਗਦਾ ਹੁਸੈਨ ਮਿਲਿਆ। ਆਦਾ ਮੈਂ ਬੰਦ ਕੀਤੀ ਕਿਤਾਬ ਮਹਿਫੂਜ਼ ਜਾ ਕੇ ਫਿਰ ਰੱਖ ਕੇ ਦਰਵਾਜ਼ਾ ਖੋਲਿਆ, ਆਦਾ ਘਰ ਜੋ ਉੱਚੀ ਜਾ ਤੇ ਆ, ਪਹਿਲੀ ਨਿਗਾਹ ਹੀ ਬਾਜ਼ਾਰ 'ਚ ਪਈਏ, ਯਾ ਆਦਾ ਮੇਰੀ ਬਾਜ਼ਾਰ 'ਚ ਨਿਗਾਹ ਪਈਏ, ਮੈਂ ਇੱਕ ਰੱਸੀ 'ਚ ਕਈ ਗੱਲ ਡਿੱਠੀਆਂ। ਆਦਾ ਮਜਬੂਰੀ ਆਈ, ਇੱਕ ਬੰਦ ਆਈ ਤੇ ਸਾਰੀਆਂ ਨੂੰ ਗਾਣਾ ਪੈ ਜਾਂਦਾ, ਨਵਾਬ ਬਣ ਕੇ ਨਾ ਬੈਠੀ, ਫਕੀਰ ਬਣ ਕੇ ਬੈਠੀ, ਕੁਛ ਲੈ ਕੇ ਟੁਰਨਾਈ ਤਾਂ ਫਕੀਰ ਬਣ ਕੇ ਬੈਠੀ। ਮੈਂ ਬਿਸਮਿਲ੍ਲਾ ਕਰਾਂ, ਨਵਾਬ ਬਣ ਕੇ ਨਾ ਬੈਠੀ, ਮੈਂ ਬਿਸਮਿਲ੍ਲਾ ਕਰਾਂ, ਭਲਾ ਉਹਨੇ ਇਮਾਮ ਜ਼ਮਾਨਾ ਜੀ ਬਿਸਮਿਲ੍ਲਾ ਕਰਾਂ, ਭਲਾ ਉਹਨੇ ਇੱਕ ਰੱਸੀ 'ਚ ਆਦਾ ਕਈ ਗਾਲ ਡਿੱਠੇ, ਆਦਾ ਕੋਈ ਮਜਬੂਰੀ ਪਤਾ ਨਹੀਂ ਕਿਹੜੀ ਆਈ, ਇੱਕ ਬਾਂਦੀ ਆਈ ਤੇ ਸਾਰੀਆਂ ਬਾਂਦੀਆਂ, ਆਦਾ ਇੱਕ ਰਕੂ ਵਿੱਚ ਟੁਰਦੀ ਆਈ ਤੇ ਸਾਰੀਆਂ ਰਕੂ ਵਿੱਚ ਟੁਰਦੀਆਂ ਹਾਏ। ਵਾਹ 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 ਵਾਹ, ਹੱਦ ਕਰ ਛੋੜੀ ਨੇ, ਮੈਂ ਬਿਸਮਿਲ੍ਲਾ ਹੱਥ ਨਾ ਜੋੜਨੇ ਆਜ਼ਬੰਦਾਂ ਬੱਚਿਆਂ ਦੀ ਜ਼ਿੰਦਗੀ ਉਹਨੇ ਜੀ, ਆਨਾ ਆਨਾ ਆਨਾ, ਬਸ ਇਤਨਾ ਹੀ ਪੜ੍ਹਨਾ, 5 ਮਿੰਟ ਹੋਰ ਪੜ੍ਹਦਾ। ਯਾਦ ਆ ਮੈਂ ਬਾਜ਼ਾਰ ਨੂੰ ਲਹਿ ਪਿਆ ਜੋ ਕਿਸੇ ਤੋਂ ਪਤਾ ਤੇ ਕਰਾਂ, ਇਹ ਕੌਣ ਲੋਕ ਹਨ ਜਿਹੜੇ ਪਰਦੇਦਾਰਾਂ ਦੇ ਸੱਜੇ ਖੱਬੇ ਨੱਚਦੇ ਪਏ? ਵਾਹ, ਜਵਾਨੀ 'ਚ ਮਾਤਮ ਕੀਤਾ ਹੀ ਅਕਬਰ ਦਾ ਬਾਬਾ ਇੱਜ਼ਾ ਜ਼ਿਆਦਾ ਰਹੇ, ਜਵਾਨੀ 'ਚ ਮਾਤਮ ਕੀਤਾ। ਇਹ ਕੌਣ ਹਨ, ਇਹ ਪਰਦੇਦਾਰ ਕੌਣ ਹਨ? ਯਾਦ ਆ ਲਹਿ ਪਿਆ ਬਾਜ਼ਾਰ 'ਚ, ਅਦਾ ਜਾ ਮੈਂ ਪੁੱਛਣ ਪਿਆ ਕਰਦਾ ਜੋ ਕਿਸੇ ਨੂੰ ਪੁੱਛਾਂ, ਯਾਦ ਆ ਜਾ ਸਾਹਮਣੇ ਨਿਗਾਹ ਪੈ ਗਈ, ਆਦਾ ਇੱਕ ਤਾਂ ਤੇ ਦੋ ਗੱਲ, ਆਦਾ ਇੱਕ ਵੱਡਾ ਕਾਰੀ ਹੈ ਇੱਕ ਨਿੱਕਾ ਕਾਰੀ, ਆਦਾ ਕੋਈ ਪਿਓ ਤੇ ਪੁੱਤਰਾਂ ਦਾ ਪਿਆਰ, ਮੈਂ ਇੰਜ ਡਿੱਠਾ ਹੈ ਵੱਡੇ ਕਾਰੀ ਕਿਸੇ ਵਜ੍ਹਾ ਤੂੰ ਮੇਰੇ ਸਾਹਮਣੇ ਕਮਰ ਸਿੱਧੀ ਕੀਤੀ ਹੈ, ਨਿੱਕਾ ਨਾਲ ਆਪ ਉੱਠਦਾ, ਆਦਾ ਗਰਦਨ ਜੁਗਾ ਮੇਰੀਆਂ ਤਲੀਆਂ ਜ਼ਮੀਨ ਤੋਂ ਫਟੀ ਗਈਆਂ, ਬਿਸਮਿਲ੍ਲਾ ਕਰਾ ਬਿਸਮਿਲ੍ਲਾ ਕਰਾਂ, ਜਵਾਨੀ ਨਸੀਬ ਹੋਏ, ਮੈਂ ਬਿਸਮਿਲ੍ਲਾ ਕਰਾਂ। ਆਦਾ ਕੋਈ ਪਿਆਰ ਇੰਜ ਦਾ ਗੱਲ ਕਰਨ ਦੀ ਦੇਰ ਆਈ, ਵੱਡੇ ਕਾਰੀ ਨੇ ਆਪਣੀ ਕਮਰ ਝੁਕਾਉਣੀ ਸ਼ੁਰੂ ਕੀਤੀ, ਯਾਦ ਆਈ ਤੂੰ ਕਮਰ ਝੁਕੀਏ ਤੇ ਮੇਰੀ ਕਾਰੀ ਦੀ ਕੰਢ ਤੇ ਨਿਗਾਹ ਪੈ ਗਈ, ਯਾਦ ਨਵਾਂ ਨਵੇਂ ਖਾਓ ਮੈਂ ਕਾਰੀ ਦੀ ਕੰਢ ਦੇ ਪਿੱਛੇ ਦੇਖਿਆ ਇੱਕ ਬੱਚੀ ਏ ਜਿਹਦੇ ਗੱਲ 'ਚ ਬੜੀ ਤੰਗ ਰੱਸੀ, ਆਦਾ ਬੋਲਦੀ ਏ ਆਵਾਜ਼ ਬਾਹਰ ਨਹੀਂ ਆਦਾ, ਕੰਢ ਕਰ ਬੋ ਜਿਹੜਾ ਦਾ ਰੋਵਣ ਨਹੀਂ ਆ,
ਯਾ ਯਾਦ ਆ ਮੈਂ ਸਬੱਚੀ ਦਰ ਟੁਰਿਆ ਜੋ ਪਾਣੀ ਮੰਗਦੀ ਹੋਵੇ ਤੇ ਘਰ ਨਾਲ ਮੈਂ ਪਾਣੀ ਆਣ ਪਿਲਾਵਾਂ ਬਿਸਮਿਲ੍ਲਾ ਕਰਾ ਬਿਸਮਿਲ੍ਲਾ ਕਰਾ ਬਿਸਮਿਲ੍ਲਾ ਕਰਾ ਯਾ ਯਾਦ ਆ ਬੱਚੀ ਬੁਲੇਂਦੀ ਆਵਾਜ਼ ਮੇਰੇ ਤੱਕ ਨਹੀਂ ਯਾ ਯਾਦ ਆ ਮੈਂ ਉਸ ਬੱਚੀ ਦਰ ਟੁਰਿਆ ਜੋ ਕੋਲ ਵੰਜ ਸੁਣਾ ਜੇ ਪਾਣੀ ਮੰਗਦੀ ਮੇਰਾ ਘਰ ਨੇੜੇ ਮੈਂ ਪਾਣੀ ਆਉਣ ਪਿਲਾਵਾਂ ਅਗਰ ਖਾਣਾ ਮੰਗਦੀ ਹੈ ਤੇ ਮੈਂ ਖਾਣਾ ਦੇਵਾਂ ਯਾ ਯਾਦ ਆ ਬੱਚੀ ਦੇ ਨੇੜੇ ਆਇਆ ਨਾ ਪਾਣੀ ਮੰਗਦੀ ਆਈ ਨਾ ਖਾਣਾ ਮੰਗਦੀ ਆਈ ਯਾ ਯਾਦ ਆ ਉਸ ਵੇਲੇ ਪਤਾ ਲੱਗਾ ਏ ਕਾਰੀ ਇਸ ਦਾ ਵੱਡਾ ਬੇਰਾ ਹੈ ਯਾ ਯਾਦ ਆ ਜਿਹੜਾ ਕੋਲ ਪਹੁੰਚਿਆ ਤੇ ਬੇਰਾ ਨੂੰ ਆਦੀ ਪਈਏ ਦਸ ਵੇ ਸਜਾਦ ਜਿੱਥੇ ਕੋਈ ਮੈਨੂੰ ਜ਼ਾਲਿਮ ਮਾਰਦਾ ਏ ਵੇਖ ਕੇ ਅੱਖੀਆਂ ਬੰਦ ਕਿਉਂ ਕਰਨਾ ਹੈ ਸਜਾ ਦਾ ਭੈਣ ਅੱਖੀਆਂ ਬੰਦ ਕਰੇ ਨਾ ਮਤ ਕੱਲ ਬਾਬੇ ਨੂੰ ਆਖੇ ਸਜਾ ਸਾਹਮਣੇ ਮਾਰਦੇ ਰਹੇ ਜੀ ਬਿਸਮਿਲ੍ਲਾ ਕਰਾ ਇਹਨਾਂ ਦੇ ਸੀਨੇ ਦੁੱਖ ਦਿਨ ਬੇਸ਼ੱਕ ਮਾਤਮ ਨਾ ਕਰਾ ਮੈਂ ਬਿਸਮਿਲ੍ਲਾ ਕਰਾਂ ਮੈਂ ਬਿਸਮਿਲ੍ਲਾ ਕਰਾਂ ਮੈਂ ਬਿਸਮਿਲ੍ਲਾ ਕਰਾਂ ਮੈਂ ਬਿਸਮਿਲ੍ਲਾ ਕਰਾਂ ਜੀ ਹੱਥ ਜੋੜੀ ਖਲੋਤੇ ਹੋ ਬਜ਼ੁਰਗੋ ਚਿੱਟੀ ਦਾੜੀ ਇੱਕ ਗੱਲ ਮੈਂ ਤੁਹਾਡੇ ਕੋਲੋਂ ਪੁੱਛਣਾ ਮੈਨੂੰ ਜਵਾਬ ਦਿਵਿਆ ਤੁਸੀਂ ਬਾਜ਼ਾਰ ਵੰਜੋ ਤੁਹਾਡੇ ਨਾਲ ਕੋਈ ਛੋਟੀ ਬੱਚੀ ਹੋਵੇ ਦੋਤਰੀ ਹੋਵੇ ਪੋਤਰੀ ਹੋਵੇ ਧੀ ਹੋਵੇ ਮੈਨੂੰ ਦੱਸੋ ਉਸ ਬੱਚੀ ਨੂੰ ਬਾਜ਼ਾਰ 'ਚ ਕੋਈ ਤਕਲੀਫ ਆ ਜਾਏ ਉਹਨੂੰ ਦਲਾਸਾ ਤੁਸੀਂ ਦੱਸੋ ਜਾਂ ਉਹ ਤੁਹਾਨੂੰ ਦਲਾਸਾ ਦੇ ਸੀ ਮਰ ਨਾ ਜਾਸੇ ਮਸਾਇਬ ਦੇ ਵਿੱਚ ਜੀ ਇਸ਼ਾਰਾ ਕਰਕੇ ਆਦੇ ਭੈਣ ਮੈਂ ਦਲਾ ਸਾਡੇ ਸਾਂ ਸੱਚ ਬਾਂ ਤੇ ਕੇ ਦਲਾਸਾ ਪੁੱਤਰ ਰੋ ਨਹੀਂ ਆ ਮੈਂ ਤੈਨੂੰ ਬਾਜ਼ਾਰੋਂ ਕੋਈ ਸ਼ਹਿ ਲੈ ਦੇਣਾ ਅੱਛਾ ਪੁੱਤਰ ਆ ਮੈਂ ਤੈਨੂੰ ਤੇਰੀ ਮਾਂ ਕੋਲ ਲੈ ਜਾਣਾ ਇਹੋ ਦਲਾਸਾ ਹੈ ਮੈਨੂੰ ਕੁਰਾਨ ਦੇ ਤੀਆਂ ਪਾਰਾਂ ਦੀ ਕਸਮੇ ਬਾਜ਼ਾਰੇ ਹਮੀਦੀਆ ਚ ਜਨਾਬੇ ਸਕੀਨਾ ਤਰੇ ਵਾਰੀ ਸਜਾ ਦਾ ਮੋਢਾ ਹਿਲਾ ਕੇ ਆਖਿਆ ਟੁਰ ਮੈਂ ਜੂ ਤੇਰੇ ਨਾਲ ਪਈਆ ਨੀ ਮਾਤਮ ਜਿਨ੍ਹਾਂ ਦੇ ਮਜ਼ਹਬ ਵਿੱਚ ਜਾਇਜ਼ ਏ ਮੈਂ ਬਿਸਮਿਲ੍ਲਾ ਖਰਾ ਤੇ ਰੁਲੀ ਹੋਈ ਸੈਨ ਦੇ ਦਿੱਤੀ ਹੋਈ ਹਾਂ ਮੁਸਾਫਰ ਹੈ ਸ਼ਾਮ ਤੇਰਾ ਪੁਰਸਾ ਕਬੂਲ ਕਰੇ ਹਾਂ ਮੁਸਾਫਰ ਹੈ ਸ਼ਾਮ ਤੇਰਾ ਪੁਰਸਾ ਕਬੂਲ ਕਰੇ ਵਾਹ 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 ਹੌਸਲਾ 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 ਜੀ ਆਖਦੇ ਨਾ ਆਖਦੇ ਨਾ ਬਾਜ਼ਾਰੇ ਹਮੀਦੀਆ ਚ ਭਾਈ ਜਨ ਤਰੇ ਵਾਰੀ ਫਿਰਾ ਦਾ ਮੋਢਾ ਹਿਲਾ ਕਿਆ ਦੀ ਟੁਰ ਮੈਂ ਤੇਰੇ ਨਾਲ ਤੀਸਰੀ ਮਰਤਬਾ ਸਜਾ ਦਾ ਦਾ ਭੈਣ ਹੱਕ ਮੇਰਾ ਬਣਦਾ ਤੁਸੀਂ ਛੋਟੇ ਹੋ ਪਰਦੇਦਾਰ ਹੋ ਸੈਦ ਹੋ ਵਤਨ ਦੂਰ ਹੋ ਯਤੀਮ ਹੋ ਹੱਕ ਮੇਰਾ ਬਣਦਾ ਹੈ ਮੈਂ ਤੁਹਾਨੂੰ ਦਲਾਸਾ ਦੇਵਾਂ ਇਹ ਬਾਰ ਬਾਰ ਭੈਣ ਛੋਟੀ ਹੋ ਕੇ ਮੈਨੂੰ ਦਲਾਸਾ ਕਿਉਂ ਭੇਜਣੀ ਹੈ ਹੋ ਸਕਦਾ ਇਸੇ ਜੁਮਲੇ ਤੇ ਪੂਰੀ ਹੋ ਜਾਏ ਬੀਬੀਆ ਦੀ ਵੇਖ ਵੇ ਵੀਰ ਦਲਾਸਾ ਇਸ ਵਾਸਤੇ ਦੇਣੀ ਆ ਅਗਰ ਇੱਥੇ ਮੈਂ ਮਰ ਗਈ ਸਜਾ ਤੂੰ ਮੈਨੂੰ ਚਾਹ ਵੀ ਲਈ ਸੇ ਸਜਾ ਤੂੰ ਮੇਰੀ ਕਬਰ ਬਣਾ ਵੀ ਲਈ ਸੇ ਸਜਾ ਜਨਾਜ਼ਾ ਪੜ ਕੇ ਮੈਨੂੰ ਦਫ਼ਨ ਵੀ ਕਰਦੇ ਸੇ ਸਜਾ ਤਸੱਲੀਆਂ ਨਾ ਦੇਵਾਂ ਤੇ ਹੋਰ ਕੇ ਕਰਾਂ ਮੈਨੂੰ ਦੱਸ ਜੇ ਬਦਮਾਸ਼ਾਂ ਦੀ ਭੀੜ 'ਚ ਤੂੰ ਮਰ ਗਿਆ ਸਜਾ ਦੱਗੇ ਸ਼ਰਾਬੀ ਸ਼ਰਾਬਾ ਪੀ ਲੈਣ ਵੀਰ ਮੈਂ ਤੈਨੂੰ ਕਿਵੇਂ ਚੈਸਾ ਵੇ ਸਜਾ ਦਾ ਭੈਣ ਮਜਬੂਰ ਆਈ ਮੇਰੇ ਹੱਥ ਦੀ ਬਸਮਿਲ੍ਲਾ ਕਰਾ ਯਾ ਜ਼ਹਰਾ ਯਾ ਜ਼ਹਰਾ ਯਾ ਜ਼ਹਰਾ ਵਾਹਵਾ ਜੀ ਬਾਬਾ ਜੀ ਬਾਬਾ ਇਮਾਮੇ ਜ਼ਮਾਨਾ ਪੁਰਸਾ ਕਬੂਲ ਫਰਮਾਈ ਜੀ ਆਨਾ ਯਾ ਯਾਦ ਆ ਮੇਰੀ ਇਸ ਬੱਚੀ ਦੇ ਦੀਦ ਪਈ ਯਾ ਯਾਦ ਆਈ ਦੇ ਰੁਖ ਸਾਰਿਆਂ ਤੇ ਮੈਂ ਰਾਤ ਡਿੱਠੀ ਯਾ ਯਾਦ ਆ ਮੈਂ ਗੌਰ ਨਾਲ ਡਿੱਠਾ ਤੇ ਰਾਤ ਕੰਨਾਂ ਚੋਂ ਬਾਹਰ ਪਈ ਆਉਂਦੀ ਆਈ ਜੀ
चिट्टी दाड़ी इशारा प्या करें दा आखो ते अज दसा बीबी दे दौर किवें लथे ना बानिए मजलस मैं पुछदा पिया आखे ते दसा किवें लथे ना बड़े पुराने आजादार बैठे हो मातमी नौजवान बैठे हो आखो ते दसा नित मैं किनारे नाल गुजर जाना जी अच्छा इशारा करके आदा लांती बन से जना दसे से किताब दा नाम मैं दम्मतुल साकेबा पढ़ लई ना होवे मेरे ते लानत कर दई जिंज किताब अल लिखया है मैं उवे पढ़न लगा मैनू कुरान दतियां पारा दी कसम गलत पढ़ा गड्डी तक जाना नसीब ना होवे किताब दा हवाला मैं तैनू आप दिता है मातमी नौजवान उस लिखया है प्यो दी लाश तो बीबी हड्डिया दी आई या जहरा या जहरा या जहरा या जहरा रुली हुई सैन मैं बिस्मिल्लाह करा जी जी हुण पढ़ना कोई पता नहीं किसे दी आखरी होवे मैं तुहानू पुछिया तां किताब दा हवाला पहलो दित्ता मैं बिस्मिल्लाह करा उस लिखिया है प्यो दी लाश तो बीबी हटिया दी आई ए शिमरा दा मैं डिठा बीबी दे कन्ना च दौर चमके न माफ कर देना माफ कर देना बेहतर है न सुनो इस सतरता जी जवानो तुसी बर्दाश्त नहीं करना तेरे इश्क दी नमाज बड़ी बुलंद होंदी पई है मैनू डर लगन लग पिया पढ़ा अल्लाह अकबर अद पेन जरूर पढ़ शिमरा दा मेरी दीद पई है इस बच्ची दे कन्ना च दुर चमके न मामा भैणा धियां जड़ियां झोलियां च पुत्र नहीं झोलियां फलावे आए ए जालिमा दा मेरे दिल च ख्याल आया एडे सोने दुर बेगैरता दा मैं टुर पिया जू मैं लुट ला लईना दा मैं अजा टुरिया अजा सत कदम दूर हां या पिछों देखिया पांच सत सपाही आंदे पए लईना दा मेरे दिल च ख्याल आया मका मेरे तो पहलो ए ना लुट लाएन शिमरा दा मैं एडी जल्दी कीती है मैं दोहे उंगला बीबी दे दुर्रा च पाइया ना बेगैरता दा उस वेले करबला दी जमीन हली है आदा उस वेले लाशा उठियां ते जमीन ते डठियां ना आदा एक लाश दरिया हौसला करो हौसला करो या जहरा या जहरा मैं तो तुहानू पहले आखिया ना सुनो मैं तो तुहानू पहले आखिया ना सुनो जी पढ़दा पढ़दा मत किसे दी जिंदगी दी आखरी होवे मातमी नौजवाना कंट्रोल करे आए अपने आप ते किताब दा नाम फिर दसदा पिया दम्मा तुलसा के बा पढ़ लई उस लिखिया इस बेगैरत ने एडे जोर दी छिके न हुसैन दी धी मिट्टी तो उठ दी आई है बीबी मुंह दे भल जमीन ते झड़ पई है त्राए वारी मुंह च निकले चाचा या बा ओ चाचा मेरे दुर लह गए ओ चाचा धीरो लगाई आई ओ चाचा मैं उजड़ गई अल्लाह अकबर अल्लाह अकबर बस मारन मकसद नहीं इबादत हो गई है मारन मकसद इबादत हो गई इबादत हो गई है पुत्र रहन दो इथो ताकि इबादत हो गई है रहन दो इथो ताकि मैं मजलूम दी कसम जड़ा बीबी दे हाथा ते रत लगी है
बीबी उस वेले आ जियो कमीना तेरी नस्ल बर्बाद होवे ओ जालिमा मंगे आ मलहा देवा अल्लाह जानदा है नु एडा गुस्सा आ रहा है इस लई ने एक हाथ बीबी दिया जुल्फा च पाया दूजे हाथ नाल तमाचा मारिया दरिया दी मन तो वहन आया वहन बरा दी मर्जी है आदि मजबूर की ताई न सकीना दे दुर लहना सकीना कैद हो फन नहीं किया आदि बाबा मेरे कान देख मैं रोल गया बादशाह बहुत ही तोड़ा है।